चल कुड़े बीरा, तू सोरी ना जाई। मैं कड़ा जाई है नहीं है बेबे, मेरा तो आप दिन जी करता जान नू। आहो मेरा नहीं जी लादा तेरे बिना, जिदा तू भाग जानी है ना, उसे थक जानी है काम कर दी। काम था ना बेबे, पता नहीं मेरे तो नाल दी नाल ही सप लड़ जान्दा, जिदा मैं नू काम नू कह दें दे। रोटी ला लिया करी पैसे की किन्ना चर लाऊंगी। ते 2 रुपये आउणगे कोले, वाधू पैसे होणगे फिर तां कम वालियां चाहे मैं 2 ला लां। हुण कम तां कोई करदी नहीं, मैं डक्का तां तोड़दी नहीं, पैसे किधरों आउणगे? फिर इन्ने तेरे जवाक डार हो जाणगे, उह कर लिया करनगे। आ जवाक बड़े मेरी गल सुणदे आ, जवाक तां आपदी दादी दी मंदे ने। तू कहने आ ते कोई रखदी दादी कोले छड्डी रखदी है? मैथों नहीं रखी दे बेबे, ओही गल नमाउणे पैंदे आ, तड़के रोटी टुक खवाउणा पैंदा, सौ कुछ करना पैंदा, मैथों नहीं इन्ना कुछ हुंदा। मैं नमा लिया करूंगी, इत्थे रख ला ते कोले। आपे साम के जो पल पुल गए उदो ले आऊंगी मैं आपके कोल। आपे जवाकां नूं पता लग जू भी मेरी मां घरे इत्थे नहीं आउंदी हैगी, तू ऐ करी पुत मैं तां तेरी दादी नहीं घरे वड़न दिंदी। आहो जवाकां नूं तां बत्तियां लाउणियां पैणगियां, ते नाले बाबी गल सुन मेरी, इक सौदी सौहरिआं दी तां मैनूं कोई ख्याई नहीं इन्नी, उहनां नूं तां मेरा पता लग रिहा, ना ही ओह मैनूं छेड़दे आ ना ही मैनूं आउण दा कहण। गल कर अपनी हरप्रीत दा सुभाअ थोड़ा जिहा ना उह लगदा, हुण थोड़े टाइम दी मेरे नाल बैठाइयां लग गई करन। इहदा तेरा की कर दूंगी, तेरा कुछ नहीं बिगाड़ सकदी, जिन्ना चिर मैं बैठी आं ते तूं जदों तेरे जवाक डार हो गए पकन ना मेथो पशु सामन ना ही मेथो ओही गल लीड़ा कपड़ा धोता जावे। प्यो भी कह दिया मां दे मेरे दा बनिया रहिंदा। आहो कह दूंगी भाई थोड़ी दादी मगर लगदा सी। हां मेरे तां कदे गल नहीं सुनी कदे, कहना तो पऊगा बेबे, ऐसी गल टेंशन ना करे, तो मैं आपे बथेरा कह दू सारा कुछ। आई कहनी मैं भी तू है गल करके ऐसा हल कर कोई, तड़के मैं रोटी नू कहा, तड़के कहे था मैनू भाई तू पका के खाला, मेरे तो सिर दुखी आंदा, इहदा तो हुण रोज ही सिर दुखण लग गया। रोटी जमाना पकाई बस मेरे बरोबर चढ़ के बैठी दिया कर मंजे ते, मैं तो बरोबरी चढ़ के बैठी हां, मैं तो गाहां भी नहीं आंदी, रोटी टुक बन गया तो बग जूंगी, नहीं मैथों नहीं जाई जूईदा। तैनू रोटी चाह पानी मेरे कोले आपे आऊगा। आहो चंगा बेबे, बोल मारू चाह लेके आऊगी। आहो आउंदी हो इत्थे किते, हरप्रीत चाह बनाई है, सारा समान लेके आऊगी इत्थे मेरे कोल, जे तू उधर भाग जानी है चल तू आहो कर अपना, ते ताई के जाना तो जाया ते नहीं पाया। ताई के नहीं मैं जांदी हुंदी, मैं तो ना माड़ा इधर अपने सूट का पता करके आउनी, सूट जे बनवाउणा दित्ता सी। आहो दर्जियां दे पता करिया। चंगा बेबे आ गई, मैं ना सवेरे दिवाली है। चंगा होर लै मिर्ची चाह, इन्नी मैं मसां पा लिया दुधां पुत्तां नाल, इस नाल दुध नाल ਕਿਉਂ ਨਾਲ ਖੋਏ ਕੜਕੜ, ਮੈਂ ਇਹਨੂੰ ਜਾਣ ਨਹੀਂ ਦਿੰਦੀ ਇਹਦੇ ਸਹੁਰੀ, ਇੱਥੇ ਰੱਖੂੰਗਾ ਉਹਦੇ ਕੋਲੇ, ਨੇ ਮਾਵਾਂ ਧੀਆਂ ਦੁੱਖ ਸੁੱਖ ਕਰ ਲੈਣੀਆਂ ਦੋਨੇ। ਦੇਖ ਲਾ ਬੋਲ ਮੈਨੂੰ ਮਾਰੀ ਜਾਂਦੀ ਹੈ ਬੇਬੇ, ਤੇ ਕੁੜੀ ਲਾ ਹੋ ਗਈ, ਜਮਾ ਨਹੀਂ ਇਹਨੂੰ ਕੋਈ ਮੱਤ ਦਿੰਦੀ। ਬੇਬੇ ਹਾਂ ਕੀ ਕਹਿਣੀ ਹੈ? ਮੈਂ ਕਹਿਣੀ ਹੈ ਮੈਂ ਕਿਹਾ ਦਿਲ ਛਿਪਿਆ ਪਿਆ ਕੋਈ ਦਾਲ ਰੋਟੀਆਂ ਕਰਿਆ ਕਿ ਨਾ? ਦਾਲ ਰੋਟੀ ਤਾਂ ਬੇਬੇ ਕਰ ਲੂੰਗੀ, ਮਾੜੀ ਮੋਟੀ ਕਿਸੇ ਦੀ ਸੁਣ ਵੀ ਲਿਆ ਕਰ। ਕੀ ਮੈਂ ਸੁਣ ਲਾ? ਹੁਣ ਦੀਵਾਲੀ ਦਾ ਤਿਉਹਾਰ ਹੈ, ਹਾਂ ਤੇ ਜੇ ਆਪਾਂ ਕੁੜੀ ਨੂੰ ਉਹੀ ਗੱਲ ਨਹੀਂ ਤਾਂ ਦੀਵਾਲੀ ਲੈ ਜਗੇ ਸੀ, ਤੇ ਨਾਲੇ ਰਾਜਵੀਰ ਨੂੰ ਛੱਡੇ ਆਈਏ, ਤਿਉਹਾਰਾਂ ਦੇ ਮੌਕੇ ਤੇ ਉਹੀ ਗੱਲ ਬੰਦਾ ਭੁੱਲ ਜਾਂਦਾ, ਸਾਰੀਆਂ ਗੱਲਾਂ ਅਗਲੀਆਂ ਪਿਛਲੀਆਂ ਉਹੀ ਗੱਲ ਵਰਤੇਵਾ ਹੋ ਜਾਂਦਾ ਹੈਗਾ। ਬਾਈ ਵਿਚਾਰਾ ਕੁਛ ਨਹੀਂ ਕਹਿੰਦਾ ਸਾਨੂੰ, ਬਾਈ ਤਾਂ ਏਡਾ ਨਰਮ ਹੈਗਾ, ਮੈਂ ਤੈਨੂੰ ਦੱਸਾਂ ਆਪਣੀ ਕੁੜੀ ਭੈੜੀ ਹੈ। ਮੇਰੀ ਕੁੜੀ ਤਾਂ ਕੋਈ ਭੈੜੀ ਨਹੀਂ, ਮੈਂ ਤਾਂ ਉਹਨੂੰ ਮਸਾਂ ਕੱਢ ਕੇ ਲਿਆਈ ਆ ਉੱਥੋਂ, ਉੱਥੇ ਮਰਵਾਉਣੀ ਹੈ ਮੈਂ ਨਾ ਮਾਰਨੂ ਬੇਬੇ, ਉਹ ਕਿਹੜਾ ਕੋਈ ਗਡਾਸੇ ਨਾਲ ਵੱਢੀ ਜਾਂਦੇ ਸੀ ਉਹਨੂੰ, ਐਂ ਤਾਂ ਦੇਖ ਬੰਦੇ ਬੁੜੀ ਚ ਲੜਾਈ ਹੋਈ ਜਾਂਦੀ, ਅਸੀਂ ਕਿਹੜਾ ਲੜਦੇ ਨਹੀਂ, 100 ਵਾਰੀ ਲੜਦੇ ਆਪਾਂ 100 ਵਾਰੀ ਇੱਕੋ ਜਿਹੇ ਹੋ ਜਾਂਦੇ ਆ, ਕੀ ਗੱਲ ਹੋ ਗਈ ਜੇ ਤੇਰੇ ਗਈ ਤੋਂ ਬਾਈ ਨੇ ਕੁਛ ਕਹਿਤਾ, ਐਂ ਤਾਂ ਫਿਰ 100 ਵਾਰੀ ਲੜਦਾ ਬੰਦਾ ਕਰੇ, ਹੁਣ ਐਂ ਥੋੜੀ ਹੈ।
ਉਹਨਾਂ ਪਤਾ ਨਹੀਂ ਵੀ ਇਹਦੀ ਮਾਂ ਹੈ ਕਿ ਮੈਂ ਇਹਦੀ ਮਾਂ ਦੇ ਬੈਠੇ ਤਾਂ ਐਂ ਬੋਲਦਾਂਗਾ ਬੇਬੇ ਫਿਰ ਬੋਲਿਆ ਜਾਂਦਾ ਕਈ ਵਾਰੀ ਗੁੱਸੇ 'ਚ ਭੈਣ ਨੇ ਗੱਲ ਹੀ ਇਹੋ ਜਿਹੀ ਕਰੀ ਸੀ ਅਗਲੇ ਨੂੰ ਗੁੱਸਾ ਆ ਗਿਆ ਅਗਲੇ ਨੂੰ ਵੀ ਆਦੇ ਭੈਣ ਭਾਈ ਦਾ ਗੁੱਸਾ ਆਉਂਦਾ ਭਰਾ ਨਾਲ ਉਹ ਤੋੜਦੀ ਹੈ ਇਹ ਕਹਦੇ ਭਰਾ ਦੇ ਨਾ ਜਾ ਕੀ ਗੱਲ ਭਈ ਭਰਾ ਭਰਾ ਨਾਲ ਨਾ ਵਰਤੇ ਹੋਰ ਕੀ ਦੇ ਨਾ ਵਰਤੇ ਇਹ ਤਾਂ ਵਰਤੇਵਾ ਨਹੀਂ ਕਰਨ ਦਿੰਦੀ ਅੱਛਾ ਹਾਂ ਉਹ ਹੁਣ ਵਰਤੇਵਾ ਕਿਵੇਂ ਕਰਨ ਦੇਵੇ ਉਹਦੇ ਨਾਲ ਬਥੇਰੀਆਂ ਬੈਠਾ ਕਰਦੇ ਰਹੇ ਨੇ ਜੋ ਇਕੱਠੇ ਸੀ ਨਹੀਂ ਬੇਬੇ ਜਦੋਂ ਇਕੱਠੇ ਸੀ ਉਦੋਂ ਸਭ ਕੁਝ ਹੋ ਗਿਆ ਉਹਨੇ ਕਰ ਲਿਆ ਪਰ ਮੈਂ ਇਹਨੇ ਕਰ ਲਿਆ ਜਦੋਂ ਅੱਡ ਹੋ ਗਏ ਤਾਂ ਗੱਲ ਮੁੱਕ ਜਾਂਦੀ ਹੈ ਨਾ ਜਦੋਂ ਹੁਣ ਦੋਨੇ ਭਰਾ ਅੱਡਣਗੇ ਜੇ ਹੁਣ ਭਰਾ ਨਹੀਂ ਭਰਾ ਦੇ ਜਾਊ ਦੂਜਾ ਕੌਣ ਆਊਗਾ ਨਾਲੇ ਜਿਵੇਂ ਕਹਿੰਦੇ ਹੁੰਦੇ ਆਪਦਾ ਹੁੰਦਾ ਮੈਂ ਤੈਨੂੰ ਜਿੱਥੇ ਆਪਦੇ ਖੜ ਜਾਂਦੇ ਉੱਥੇ ਬਗਾਨਾ ਨਹੀਂ ਖੜਦਾ ਹੁੰਦਾ ਲੈ ਮੇਰੀ ਧੀ ਦੀ ਤਾਂ ਸੁਣਦਾ ਨਹੀਂ ਉਹਨਾਂ ਦੇ ਭਰਜਾਈ ਦੀ ਜਾ ਕੇ ਸੁਣਦਾ ਹੈਗਾ ਉਹਦੇ ਨਾਲ ਰਾਏ ਕਰਦਾ ਹੈਗਾ ਮੈਂ ਤਾਂ ਇਹਨੂੰ ਦੱਸਾਂ ਮੈਂ ਕੁੜੀ ਨੂੰ ਨਹੀਂ ਜਾਣ ਦਿੰਦੀ ਬੇਬੇ ਭਰਜਾਈ ਨਾਲ ਕੀ ਰਾਏ ਕਰਦਾ ਵੱਡੀ ਆ ਉਹ ਜੇ ਕੋਈ ਮਾੜਾ ਮੋਟਾ ਬੁਲਾ ਲਾਂਦੀ ਫਿਰ ਕੀ ਗੱਲ ਹੈ ਜੇ ਹੋਰ ਭਰਜਾਈ ਗੱਲਾਂ ਕਰ ਹੀ ਲੈਂਦੇ ਪਹਿਲਾਂ ਇੰਨੇ ਚਿਰ ਕੱਟ ਰਿਹਾ ਇਹਨਾਂ ਦਾ ਨਾਲੇ ਉਹ ਤਾਂ ਕਿੱਦੇ ਦੀ ਆਈ ਸੀ ਉਹ ਤਾਂ ਮਾਮਾ ਵਰਗੀ ਉਹਦੇ ਤੁਸੀਂ ਮਾਮਾ ਦੀਆਂ ਸ਼ੱਕ ਕਰ ਦੋ ਨਾ ਭਾਈ ਸਾਨੂੰ ਤਾਂ ਪੂਰਾ ਵਹਿਮ ਹੈ ਮੈਂ ਤਾਂ ਨਹੀਂ ਜਾਣ ਦਿੰਦੀ ਆਪਦੀ ਧੀ ਨੂੰ ਤੂੰ ਆ ਜੀ ਦਾ ਤੂੰ ਤਾਂ ਇਹ ਕਰੀ ਹੁਣ ਧੀ ਦਾ ਘਰ ਪੱਟ ਲਈ ਕੋਈ ਕਸਰ ਨਾ ਛੱਡੀ ਪੱਟਣ ਤੋਂ ਕੋਈ ਆਹੋ ਜਿਵੇਂ ਕਹਿੰਦੇ ਹੁੰਦੇ ਆ ਕਿ ਬੰਦੇ ਤਾਂ ਕਈਆਂ ਨਾਲ ਢਾਉਣ ਲੱਗ ਜਾਣ ਢੈਂਦਾ ਨਹੀਂ ਆ ਬੁੜੀਆਂ ਸੂਈ ਨਹੀਂ ਪੱਟਦਾਂਦੀਆਂ ਕੋਈ ਨਹੀਂ ਤੇ ਹੈਗੇ ਨੇ ਦੋ ਜਵਾਕ ਐ ਨਹੀਂ ਪੱਟੀ ਦਾ ਆਪੇ ਪੜ ਜਾਣਗੇ ਨੇ ਆਪੇ ਸਾਂਭਦੀ ਆ ਬੁੜੀ ਚੱਕਦੀ ਆ ਗੂੰ ਮਾਂ ਮਾਂ ਹੀ ਹੁੰਦੀ ਹੈ ਜਿਹੜੀ ਮਾਂ ਸਾਹਮੂ ਨਾ ਉਹ ਦੂਜਾ ਬੰਦਾ ਨਹੀਂ ਸਮਝ ਸਕਦਾ ਦਾਦੀਆਂ ਤੋਂ ਨਹੀਂ ਸਮਝਦੇ ਮੈਂ ਤੈਨੂੰ ਦੱਸਾਂ ਮੈਂ ਨਹੀਂ ਤੋੜਦੀ ਸੈਣੀ ਬਣ ਜਾ ਤੇ ਰਾਮ ਨਾਮ ਦੇ ਘਰ ਟਿੱਕੇ ਜੇ ਕਹਿ ਨਾ ਤੂੰ ਮੁੜ ਕੇ ਮੈਨੂੰ ਰਾਜਵੀਰ ਬਾਰੇ ਵੀ ਤੋੜ ਦੇ ਮੈਂ ਨਹੀਂ ਤੋੜਦੀ ਆਹੋ ਤੇਰੀਆਂ ਤਾਂ ਇਹੀ ਗੱਲਾਂ ਰੋਜ਼ ਵੀ ਮੈਨੂੰ ਐ ਨਾ ਕਹੋ ਵੀ ਕੁੜੀ ਨੂੰ ਤੋੜ ਦੇ ਦੇਖ ਲੈ ਇੱਥੇ ਚੰਬੜਾ ਰੱਖੀ ਹੈਗੀ ਸਿਰ ਤੇ ਚੜਾ ਰੱਖੀ ਹੈ ਹੈ ਉਹੀ ਗੱਲ ਭਈ ਇਹਨੂੰ ਗਲੀਆਂ 'ਚ ਤੁਰਨ ਦੀ ਆਦਤ ਪੈ ਗਈ ਵਿਹਲੀ ਕਦੇ ਐਂ ਤੁਰ ਜਾਂਦੀ ਕਦੇ ਐਂ ਤੁਰ ਜਾਂਦੀ ਹੈ ਬਾਹਰ ਕੇ ਚੰਗਾ ਡਾ ਲਾਂਦੀਆਂ ਮੰਜਾਂ ਇੱਥੇ ਜਿਹੜੀ ਕੋਈ ਆਉਂਦੀ ਜਾਂਦੀ ਉਸੇ ਕੋਲੇ ਚੁਗਲੀਆਂ ਕਰੀ ਜਾਂਦੀਆਂ ਹੋਰ ਤਾਂ ਕੋਈ ਕੰਮ ਹੀ ਨਹੀਂ ਆ ਮੰਜੇ ਦੀ ਜੱਬ ਨਮੇੜਦੀਆਂ ਇਹਨਾਂ ਦਾ ਅੰਦਰ ਲਿਜਾ ਕੇ ਸਿੜਦੀਆਂ ਹੁਣ ਨਿਕਲਣ ਦੇ ਇਹਨਾਂ ਨੂੰ ਬਾਹਰ ਦੋਨਾਂ ਨੂੰ ਸਾਰਾ ਦਿਨ ਲਹੂ ਪੀ ਰੱਖਿਆ ਦੋਨਾਂ ਨੇ ਇਕੱਠੀਆਂ ਹੋ ਕੇ ਇੱਥੇ ਬਹਿ ਜਾਓ ਉਰੇ ਨਹੀਂ ਬੈਠਿਆ ਜਾਂਦਾ ਸੂਟ ਤਾਂ ਹਜੇ ਬਣੇ ਨਹੀਂ ਹੈਗੇ ਉਹਨਾਂ ਨੇ ਤਾਂ ਸਾਗ ਬਣਾ ਰੱਖਿਆ ਸੀ ਲੈ ਮੱਲੋ ਮੱਲੀ ਪਾਤਾ ਕਿ ਇੰਨੀ ਜਿਹੀ ਚ ਮੈਨੂੰ ਤਾਂ ਚੱਲ ਮੈਂ ਤਾਂ ਸਾਗ ਨਾਲ ਹੀ ਰੋਟੀ ਖਾ ਲੂੰਗੀ ਆਹ ਪਤਾ ਨਹੀਂ ਕੀ ਬਣਾਈ ਜਾਂਦੀ ਹੈ ਕਿੱਧਰੋਂ ਆਈ ਆ ਭਾਈ ਉਰੇ ਬੈਠਾ ਜਾ ਮਾੜੀ ਜੀ ਗੱਲ ਸੁਣ ਮੇਰੀ ਹਾਂ ਭਾਬੀ ਕੀ ਕਹਿਣੀ ਆ ਆਹ ਕੀ ਲਈ ਫਿਰਦੀ ਹੈ ਇਹ ਤਾਂ ਸਾਗ ਸੀਗਾ ਥੋੜਾ ਜਿਹਾ ਉਹਨਾਂ ਨੇ ਪਾਤਾ ਅੱਛਾ ਮੈਂ ਪਤਾ ਕਰਨ ਗਈ ਸੀਗੀ ਮੈਂ ਕਿਹਾ ਪਤਾ ਨਹੀਂ ਬਣਾ ਤੇ ਕਿ ਨਾ ਉਹ ਕਹਿੰਦੀਆਂ ਹਜੇ ਤਰਪਾਈ ਰਹਿੰਦੀ ਹੈ ਕਰਨ ਵਾਲੀ ਤੇ ਸਵੇਰੇ ਫੜ ਕੇ ਲੈ ਜਾਓ ਚੱਲ ਸਵੇਰੇ ਬੇਬੇ ਫੜ ਦੇਊਗੀ ਜਾ ਕੇ ਚੱਲ ਬੇਬੇ ਤਾਂ ਫੜ ਲਿਆਉਗੀ ਬੇਬੇ ਤਾਂ ਪਤਾ ਨਹੀਂ ਕੀ ਕਰੀ ਜਾਂਦੀ ਅੰਦਰ ਕੱਪੜੇ ਜੇ ਪਾਉਂਦੀ ਫਿਰਦੀ ਹੈ ਝੋਲੇ 'ਚ ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਹਾਂ ਵੀ ਕਿਉਂ ਆਪਦਾ ਘਰ ਖਰਾਬ ਕਰਦੀ ਹੈ ਬੇਬੇ ਮੰਗਰ ਲੱਗ ਕੇ ਚੁੱਪ ਕਰਕੇ ਉਹਦੇ ਸਹੁਰੀ ਵਗ ਜਾ ਐਂ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ ਐਂ ਤਾਂ ਲੜਦੀ ਹੁੰਦੀ ਤੈਨੂੰ ਹੋਰ ਕੋਈ ਗੱਲ ਨਹੀਂ ਆਉਂਦੀ ਨਾ ਫਿਰ ਕਿਉਂ ਰੜਕਦੀ ਰਹਿੰਦੀ ਹੈ ਸਾਰਾ ਦਿਨ ਅੱਖਾਂ 'ਚ ਰੜਕਦੀ ਨਹੀਂ ਮੇਰੇ ਮੈਨੂੰ ਕੋਈ ਤੂੰ ਬੁਰੀ ਨਹੀਂ ਲੱਗਦੀ ਤੇਰਾ ਘਰ ਖਰਾਬ ਹੋਈ ਜਾਂਦਾ ਤੇਰਾ ਘਰ ਪਟੈਂਦਾ ਤੇਰੇ ਜਵਾਕ ਤਾਂ ਰੁੜੀ ਜਾਂਦੇ ਆ ਤੇਰੇ ਜਵਾਕ ਤਾਂ ਤੇਰੀ ਸੱਸ ਸਾਂਭਦੇ ਸੁੱਖ ਨਾਲ ਵਧੀਆ ਸਾਂਭਦੀ ਹੈ ਮੇਰੀ ਸੱਸ ਵਧੀਆ ਤਾਂ ਆਪੀ ਸਾਂਭੂਗੀ ਪਈ ਹੁਣ ਮੈਂ ਛੱਡ ਕੇ ਵਗ ਜਾ ਫਿਰ ਤੇਰੀ ਮਾਂ ਨੂੰ ਵੀ ਸਾਹਮਣੇ ਪੈਣਗੇ ਤੂੰ ਕਿਵੇਂ ਛੱਡ ਕੇ ਵਗ ਜਾਏਂਗੀ ਕੀ ਗੱਲ ਹੈ ਪਤਾ ਮੇਰੇ ਸਹੁਰੇ ਕਿੰਨੀਆਂ ਬੈਵਤਾਂ ਕਰਦੇ ਨੇ ਕੀ ਬੈਵਤਾਂ ਕਰਦੇ ਐ ਤੁਸੀਂ ਦੋਨੇ ਮਾਵਾਂ ਧੀਆਂ ਸ਼ੱਕ ਕਰ ਦੋਂਗੇ ਬਾਈ ਤੇ ਓਕੇ ਭਰਜਾਈ ਨਾਲ ਗੱਲਾਂ ਕਰਦਾ ਨਾ ਫੇਰ ਕੀ ਗੱਲ ਐ ਭਰਜਾਈ ਵੱਡੀ ਮਾਵਾਂ ਵਰਗੀ ਹੁੰਦੀ ਐ ਆਹ ਆਪਣੇ ਆ ਜਾਣ ਆ ਛੋਟੇ ਐ ਸਾਰੇ ਤੇਰੇ ਬਾਈ ਤੋਂ ਸਾਰੇ ਚੌੜਕ ਜਾਂਦੇ ਮੇਰੇ ਨਾ ਮੈਨੂੰ ਤਾਂ ਕਦੇ ਤੇਰੇ ਬਾਈ ਨੇ ਨਹੀਂ ਕਿਹਾ ਵੀ ਤੈਨੂੰ ਸਾਰੇ ਬੁਲਾਉਂਦੇ ਆ ਕਿ ਤੇਰੇ ਨਾਲ ਸਾਰੇ ਚੌੜਕ ਕਰਦੇ ਆ ਬੇਬੇ ਨੂੰ ਪਤਾ ਗੱਲ ਦਾ ਤਾਂ ਆ ਬੇਬੇ ਨੂੰ ਪਤਾ ਬੇਬੇ ਨੇ ਤਾਂ ਤੇਰਾ ਘਰ ਪੱਟਣਾ ਜਿੱਥੋਂ ਤੱਕ ਮੈਨੂੰ ਪਤਾ ਬੇਬੇ ਮਾਮਾ ਘਰ ਕੰਮ ਨਹੀਂ ਹੁੰਦੀਆਂ ਨੇ ਮਾਮਾ ਤਾਂ ਘਰ ਬਸਾਉਂਦੀਆਂ ਹੁੰਦੀਆਂ ਨੇ ਵਧੀਆ ਮਾਮਾ ਨਾ ਹੋ ਗਿਆ ਮੈਂ ਤਾਂ ਉਦੋਂ ਜਾਊਂਗੀ ਸਾਰੀਆਂ ਮਾਮਾ ਬਸਾਉਣ ਚ ਨਹੀਂ ਹੁੰਦੀਆਂ ਕੁਝ ਮਾਮਾ ਪੱਟਣ ਵਾਲੀਆਂ ਵੀ ਹੁੰਦੀਆਂ ਨਾ ਮੇਰੀ ਮਾਂ ਨਹੀਂ ਪੱਟਦੀ ਹੈਗੀ ਮੇਰੀ ਮਾਂ ਤਾਂ ਬਸਾਉਣ ਨੂੰ ਫਿਰਦੀ ਆ ਉਹੀ ਗੱਲ ਉਹ ਤਾਂ ਮੇਰਾ ਇੰਨਾ ਸੋਚਦੀ ਆ ਮੇਰੀ ਸੱਸ ਕਿਧਰੇ ਲੀੜਿਆਂ ਦਾ ਢੇਰ ਲਾ ਦੂ ਮੇਰੇ ਮੂਹਰੇ ਇੰਨਾ ਉਹੀ ਗੱਲ ਪ੍ਰਾਂਤਾਂ ਰੋਟੀਆਂ ਦੀਆਂ ਵੀ ਮੈਥੋਂ ਨਹੀਂ ਪੱਕਦੀਆਂ ਪੁੱਕਦੀਆਂ ਜਦੋਂ ਕੋਈ ਨਾਂ ਨਹੀਂ ਕਰਦਾ ਮੈਂ ਕਿਉਂ ਪਕਾਵਾਂ ਅੱਛਾ ਜਿਵੇਂ ਤੇਰੀ ਮਾਂ ਤੈਨੂੰ ਮੰਜੇ ਤੇ ਬਾਈ ਵੇ ਤੇ ਤੇਰੀ ਸੱਸ ਵੀ ਐਂ ਬਿਠਾ ਲੇ ਕੀ ਗੱਲ ਭਾਈ ਫਿਰ ਵਿਆਹਿਆ ਕਾਤੋਂ ਤੈਨੂੰ ਮੈਂ ਤੈਨੂੰ ਦੱਸਾਂ ਜੇ ਸੁਧਰਨਾ ਤਾਂ ਸੁਧਰ ਜਾ ਜੇ ਨਾ ਸੁਧਰੀ ਨਾ ਟਾਈਮ ਹੋਇਆ ਨਾ ਜਦੋਂ ਮੈਨੂੰ ਸਹੀ ਲੱਗਿਆ ਮੈਂ ਆਪੇ ਵਗ ਜੂ ਤੂੰ ਨਾ ਬਾਰੀ ਟੈਨਸ਼ਨ ਕਰਿਆ ਕਰ ਕਿ ਤੈਨੂੰ ਮੇਰੀਆਂ ਰੋਟੀਆਂ ਔਖੀਆਂ ਲੱਗਦੀਆਂ ਨੇ ਪਕਾਉਣੀਆਂ ਮੈਨੂੰ ਤਾਂ ਕੋਈ ਤੇਰੀਆਂ ਰੋਟੀਆਂ ਨਹੀਂ ਔਖੀਆਂ ਲੱਗਦੀਆਂ ਰੋਟੀਆਂ ਤਾਂ ਤੇਰੀਆਂ ਫੇਰ ਔਖੀਆਂ ਲੱਗਣਗੀਆਂ ਜੇ ਮੈਂ ਤੈਨੂੰ ਪਕਾ ਕੇ ਦੇਵਾਂਗੀ ਆਹ ਲਸਣ ਗੰਢਾ ਛਿੱਲ ਤਾਂ ਚੁੱਪ ਕਰਕੇ ਨਾ ਜਾ ਕੇ ਸਬਜ਼ੀ ਨੂੰ ਤੜਕਾ ਲਾ ਦੇ ਲੈ ਮੈਥੋਂ ਤਾਂ ਸਵਾਦ ਨਹੀਂ ਬਣਦੀ ਸਬਜ਼ੀ ਆਪੇ ਬਣਾ ਲਾ ਮੈਂ ਤਾਂ ਸਾਗ ਨਾ ਖਾ ਲੂੰਗੀ ਨਹੀਂ ਤੂੰ ਲੱਛਣ ਜੇ ਨਾ ਕਰਿਆ ਕਰ ਬੇਬੇ ਤੋਂ ਨਾ ਸਿੱਖ ਬੈਬ ਤਾਂ ਇਹ ਤੈਨੂੰ ਬੇਬੇ ਨਹੀਂ ਸਿਖਾ ਕੇ ਤੋਰਿਆ ਵੀ ਐਂ ਕਰ ਸਾਗ ਦੀ ਕੜਛੀ ਪਵਾ ਲੈ ਤੇਰੇ ਤਾਏ ਕਿਉਂ ਜੇ ਤੈਨੂੰ ਕਿਸੇ ਕੰਮ ਨੂੰ ਕਹਿਣ ਲੱਗੀ ਤੂੰ ਕਹਿੰਦੀ ਮੇਰੇ ਕੋਲੇ ਤਾਂ ਹੈਗਾ ਸਾਗ ਹਾਂ ਫਿਰ ਹੈਗਾ ਹੀ ਹੈ ਮੇਰੇ ਕੋਲ ਨਾ ਫਿਰ ਸਾਗ ਸਾਰੀ ਉਮਰ ਖਾ ਲੇਂਗੀ ਸਾਗ ਹੀ ਖਾਈ ਜਾਏਂਗੀ ਬੈਠੀ ਹੁਣ ਤੂੰ ਚੰਗਾ ਚੀਰ ਦੇ ਲਸਣ ਗੰਢਾ ਲਾ ਦਿੰਦੀ ਹੈ ਤੜਕਾ ਜੇ
जैसे मेरी माँ ने सिखाया मैं तो वही जी बनाऊंगी। खाना खा ली नहीं खाना ना खाई। आहो बढ़िया माँ ने सिखा ले ला माँ दी गल्लां लड़ बन के ना सोरी ले जी। हाँ गल्लां लड़ बन की इथो तक आई अज नू तो लोग बेच के खा जांदियां तेरे वर्गियां। जा जा बग जा दी माँ कोले माँ गल्लां लड़ बन के कहनी मैं घर बनूंगी। जे तेरी माँ ने बनना हुंदा तेरी माँ पट दी क्यों तेरा पट्टे तो तेरी माँ नहीं इनू यही नहीं पता लगता भी मेरी माँ मेरा घर पट दी है कि मेरी माँ मेरा बन दी है। है जिदे तेन पता लगे तेरिया अखा खुलियां ना तेन उदे पता लगू बिल सब्जियां बनाएगी तू सब्जी तो उ गल तू कुते को ना कर दी। चल देख दी अज ले जानी हाँ लसन गंढा तवे लच्छे ले लिया उत्थे जाके चीर दी ना देख दी भी मावा जी अंदर घुसर घुसर करी की जाने बेबे जाती कितने मैंने तो यही नहीं पता भी जाती किधर है बेबे। छेती की काम पै गया हूं तो तुरी जानी गल दस दे गल की होगी भेने की गल होगी मैं तो कुड़ी का ध्यान रखी ओनू छड के ना आई मैं तेन इना कहता कुछ नहीं होया भाने तू कानू सोच करी जानी है ओ बेबी दी गल्लां तां इयां ही हुंदियां कोई खास गल नहीं होनी ना मिलनी होवे कितें बेबे नूं ओ बस आही गल्लां नहीं छड परे तूं क्यों फिक्र करी जानी आ जा भाने तू कुते बेबे तो पेंशन ना फड़ ले मासी पर तेनू तो लै पेंशन दी हुई पे किन्नी कि बेचारी दी पेंशन है इन्नी ये पेंशन फड़ लू फिर की गल भैणा ने हो सकियां आप च की गल हैगी लै आप तो बेबे नू कुछ दिंदियां नहीं आ पेंशन वारी मूरे हो जांदियां ने ओ छड्डिया कर भैणे इन्हां गल्लां नू ओ ऐ कहंदी सी बेबे अगेत्री भैणू तू छड्डना ही मगरों भैणे तू जाना सीगा ना मैं नहीं जांदी जांदी भाई ਹੋਰ ਤਾਂ ਠੀਕ ਆ ਮੈਂ ਕਿਤੇ ਆਏ ਨਾ ਕਿ ਕਿਤੇ ਜਾਣਾ ਸੀਗਾ ਬੇਬੇ ਮੇਰਾ ਨਹੀਂ ਜੀਜੂ ਲੱਗਦਾ ਉੱਥੇ ਕਿਤੇ ਆਏ ਨਾ ਕਹਿੰਦੀ ਹੋਵੇ ਕਿਸੇ ਨੇ ਫੋਨ ਨਾ ਲਾਇਆ ਹੋਵੇ ਮੇਰੇ ਸਹੁਰਿਆਂ ਤੋਂ ਵੀ ਦੀਵਾਲੀ ਦਾ ਟਾਈਮ ਆ ਰਾਜਵੀਰ ਨੂੰ ਛੱਡ ਜਾਓ ਫੋਨ ਤਾਂ ਭਾਈ ਆਇਆ ਫੋਨ ਤਾਂ ਬਾਈ ਦਾ ਆਇਆ ਮੈਂ ਤੈਨੂੰ ਦੱਸਣਾ ਸੀ ਤੂੰ ਘਰੀ ਨਹੀਂ ਸੀਗਾ ਫੋਨ ਆਏਗਾ ਬੇਬੇ ਗੱਲ ਨਹੀਂ ਹੋਣ ਦਿੰਦੀ ਕਿਸੇ ਨਾਲ ਆ ਦੇਖ ਲੈ ਭਣੇ ਹਰਪ੍ਰੀਤ ਕੀ ਕਹੀ ਜਾਂਦੀ ਹੈ ਜੀ ਬੇਬੇ ਕਹੀ ਜਾਂਦੀ ਹੈ ਇਹਦਾ ਘਰ ਖਰਾਬ ਕੁੜੀ ਦਾ ਮੈਂ ਤੈਨੂੰ ਦੱਸਾਂ ਕੁੜੀਏ ਚੁੱਪ ਕਰਕੇ ਉਹਦੇ ਘਰੇ ਬਹਿ ਜਾ ਪਹਿਲਾਂ ਵੀ ਮੈਂ ਸਮਝਾਇਆ ਹੱਡੀ ਤੈਨੂੰ ਹੁਣ ਵੀ ਸਮਝਾਉਣੀ ਆ ਮੈਂ ਨਹੀਂ ਜਾਂਦੀ ਜਾਂਦੀ ਆਪਦੇ ਘਰੇ ਮੈਂ ਤਾਂ ਇੱਥੇ ਰਹੂੰਗੀ ਮੇਰਾ ਨਹੀਂ ਉੱਥੇ ਜੀਜੂ ਲੱਗਦਾ ਪਰ ਮੈਂ ਛੱਡਿਆ ਨਾ ਫਿਰ ਕੀ ਗੱਲ ਹੈ ਆ ਫੜ ਆ ਚੱਕ ਆ ਫੜ ਸਬਜੀ ਤੇ ਆ ਫੜ ਲਸਣ ਗੰਡਾ ਜਿਹੜਾ ਰਹਿ ਗਿਆ ਚੀਰ ਲਾ ਚੁੱਪ ਕਰਕੇ ਨਾ ਦਾਲ ਸਬਜੀ ਬਣਾ ਲੈ ਹੁਣ ਤੇਰੀ ਮਾਂ ਨਹੀਂ ਹੈਗੀ ਤੈਨੂੰ ਬਚਾਉਣ ਵਾਲੀ ਹੁਣ ਤਾਂ ਇੱਥੋਂ ਕੰਮ ਮੈਂ ਕਰਵਾਉਂ ਦੇਖ ਲੈ ਬਾਈ ਦੇਖ ਲੈ ਹਰਪ੍ਰੀਤ ਦੀਆਂ ਗੱਲਾਂ ਆ ਜਾ ਤੂੰ ਵਿੱਚ ਨਾ ਹੀ ਪਹਿਲਾਂ ਸਬਜੀ ਧਰੂਗੀ ਆ ਫਿਰ ਆਟਾ ਗੁੰਨ ਕੇ ਰੋਟੀਆਂ ਪਕਾਉਗੀ ਰੋਟੀਆਂ ਦੀ ਮਾਰੀ ਆਈ ਆ ਉੱਥੋਂ ਕਹਿੰਦੀ ਮੇਰੀ ਸੱਸ ਅੱਠੋਂ ਵੀ ਬਾਹਰ ਦਾ ਬਕਦਾ ਰੋਟੀਆਂ ਆ ਫੜ ਜੇ ਮੈਂ ਕੰਮ ਕਰਨਾ ਹੋਵੇ ਮੈਂ ਆਪਦੇ ਸੌਰੀ ਨਾ ਕਰ ਲਾਂ ਪਰ ਇਹ ਕੋਈ ਚੰਗੀ ਗੱਲ ਹੈ ਬਾਹਰ ਜਾ ਫਿਰ ਰੋਟੀਆਂ ਪਕਾਉਣ ਤੋਂ ਤੂੰ ਹੋਰ ਸਾਡੇ ਘਰੇ ਕੀ ਕੰਮ ਹੈ ਇੱਕ ਰੋਟੀਆਂ ਦੇ ਕੰਮ ਉਹ ਪਕਾ ਨਹੀਂ ਸਕਦੀ ਰੋਟੀਆਂ ਦਾ ਰੋਟੀਆਂ ਫਿਰ ਮੈਂ ਜੇ ਰੋਟੀਆਂ ਪਕਾਉਣੀਆਂ ਹੈ ਇਸਦੇ ਜਵਾਕਾਂ ਨੂੰ ਨਾ ਪਕਾ ਕੇ ਖਵਾ ਦੂੰ ਦੇਖ ਲੈ ਦੇਖ ਲੈ ਸੌਰੀ ਤਾਂ ਤੇਰੇ ਰੁੱਲਦੇ ਫਿਰਦੇ ਨਹੀਂ ਤੇਰੇ ਜਵਾਕਾਂ ਨਹੀਂ ਮਾਰਦੇ ਪਰ ਜਮੀ ਤੇਰੇ ਨਾਲ ਸਰਿਆ ਪਿਆ ਜਮੀ ਹੈ ਮੈਨੂੰ ਐਂ ਦੱਸ ਸੱਸ ਕਿੰਨਾ ਚਿਰ ਖਵਾਈ ਜਾਊਗੀ ਰੋਟੀਆਂ ਸੱਸ ਕਿੰਨਾ ਚਿਰ ਕਰ ਜਿੰਨਾ ਚਿਰ ਹੈਗੀ ਉਹਨਾਂ ਚਿਰ ਤਾਂ ਖਵਾ ਲੈਣ ਦੋ ਤਾਂ ਹੀ ਫਿਰ ਬੇਬੇ ਕਹੀ ਜਾਂਦੀ ਸੀ ਅੱਗੇ ਭਾਈ ਤੂੰ ਛੱਡਣਾ ਹੀ ਕੁੜੀ ਨੂੰ ਕਿਤੇ ਛੱਡਣਾ ਹੀ ਆਹ ਗੱਲ ਸੀਗੀ ਹੁਣ ਤਾਂ ਸਾਡੀ ਗੱਲ ਦਾ ਪਤਾ ਸੀਗਾ ਬੇਬੇ ਨੂੰ ਆਖਿਆ ਕਿਉਂ ਕਰ ਪਟਦੀਆਂ ਇਹਦਾ ਘਰ ਇਹਨੂੰ ਵਗ ਜਾਣ ਦੇ ਇਹਨੂੰ ਕਮਲੀ ਨੂੰ ਐਂ ਨਹੀਂ ਪਤਾ ਲੱਗਦਾ ਬੇਬੇ ਮੇਰਾ ਘਰ ਪਟਦੀ ਹੈ ਕਿ ਬੰਦੀ ਹੈ ਭਾਈ ਹੁਣ ਆਹ ਘਰ ਪਟਣ ਵਾਲੀ ਗੱਲ ਹੀ ਹੈ ਬੇਬੇ ਤਾਂ ਵਗ ਹੁਣ ਮੈਂ ਤੈਨੂੰ ਛੱਡਿਆ ਨਾ ਪਰੇ ਫਿਰ ਭਾਈ ਦੇਖ ਲੈ ਤੂੰ ਮੈਨੂੰ ਛੱਡਿਆ ਫਿਰ ਨਾ ਛੱਡ ਕਹਿਨੂੰ ਆ ਇੱਥੇ ਰਹਿ ਤੂੰ ਤਾਂ ਤੇਥੋਂ ਕੰਮ ਕਰਾਉਂ ਸਾਰਾ ਕੰਮ ਤਾਂ ਫਿਰ ਮੈਂ ਆਪੇ ਕਰੀ ਕਰ ਰੋਟੀਆਂ ਪਕਵਾਉਂ ਫਿਰ ਗੋ ਹੱਡ ਗਿਆ ਹੂੰ ਲੈ ਗੋ ਆਗੂਆਂ ਨੂੰ ਇੱਥੇ ਸਿੱਟੀ ਦਾ ਉੱਥੇ ਤਾਂ ਮੈਂ ਕੱਲੀਆਂ ਰੋਟੀਆਂ ਪਕਾਉਂਦੀ ਸੀ ਆਪੇ ਮੇਰੀ ਸੱਸ ਸਿੱਟਦੀ ਉੱਥੇ ਤਾਂ ਆਪਣੇ ਕੱਲੀਆਂ ਰੋਟੀਆਂ ਪਕਾਉਣੀਆਂ ਸੀ ਇੱਥੇ ਦੇਖ ਲੈ ਸਾਰੇ ਕੰਮ ਕਰਨੇ ਪੈਣਗੇ ਸੈਣੀ ਬਣ ਜਾ ਕਿਉਂ ਕਰ ਖਰਾਬ ਕਰੀ ਜਾਨੀ ਆਦਾ ਨਾਲੇ ਤਾਂ ਇਹ ਸਰਦਾਰੀ ਕਰਦੀ ਆ ਉੱਥੇ ਤੇਰੀ ਮਾਂ ਕਰਦੀ ਹੈ ਜਿੰਨੇ ਕੰਮ ਕਰਦੀ ਹੈ ਹੁਣ ਵਗ ਜਾਂਦੇ ਕੁੜੀ ਨੂੰ ਤੈਨੂੰ ਮੈਂ ਫੇਰ ਦੱਸੂ ਚੱਲ ਜਾ ਤੂੰ ਪਾ ਲੀੜੇ ਬੈਗ ਚ ਚੱਲ ਪਣੇ ਤੈਨੂੰ ਮੈਂ ਸੱਚ ਕਹਿਵਾ ਮੈਨੂੰ ਛੱਡਿਆ ਜੇ ਬੇਬੇ ਆ ਗਈ ਉਹਨੇ ਫੇਰ ਨਹੀਂ ਮੈਨੂੰ ਜਾਣ ਦੇਣਾ ਉਹ ਬੇਬੇ ਕਿੱਥੋਂ ਮੁੜ ਕੇ ਆਉਂਦੀ ਹੈ ਪਾ ਲੈ ਬੈਗ ਚ ਉਹ ਤਾਂ ਹੀ ਬੇਬੇ ਕਹਿੰਦੀ ਸੀ ਕੋਈ ਨਹੀਂ ਮੈਂ ਭਾਈ ਤੂੰ ਛੱਡ ਕੇ ਨਹੀਂ ਮੈਂ ਮਾਰਿਆ ਉਹਨੂੰ ਲੀੜੇ ਦੱਸਿਆ ਮਾ ਉਹ ਮੈਨੂੰ ਤਾਂ ਲੈ ਗੱਲ ਦਾ ਹੀ ਨਹੀਂ ਸੀਗਾ ਕਿਸੇ ਦਾ ਪਤਾ ਆਹ ਗੱਲ ਐ ਮੈਂ ਹੁਣੀ ਛੱਡ ਕੇ ਆਉਣਾ ਭੈਣ ਨੂੰ ਉਰੇ ਸਾਦਾ ਪਤਾ ਨਹੀਂ ਕੀ ਗਏ ਸੀ ਹਰਪ੍ਰੀਤ ਉਰੇ ਆ ਕੀ ਗੱਲ ਹੋ ਗਈ ਆ ਗਈ ਕੀ ਗਏ ਸੀ ਕਿ ਮੈਂ ਕੀ ਦੱਸਦੀ ਆ ਤੈਨੂੰ ਆ ਕੇ ਕੀ ਗੱਲ ਦੱਸਦੀ ਤਾਂ ਆ ਬੇਬੇ ਬਿਨਾਂ ਗੱਲ ਤੇ ਇਹਨੂੰ ਕੁੜੀ ਨੂੰ ਨਾ ਵਹਿਮ ਭਰਮ ਪਾਈ ਜਾਂਦੀ ਹੈ ਬਿਨਾਂ ਗੱਲ ਤੋਂ ਸ਼ੱਕ ਪਾਈ ਜਾਂਦੀ ਹੈ ਉਹ ਕਹਿੰਦਾ ਆਪਦੀ ਭਰਜਾਈ ਨਾਲ ਗੱਲਾਂ ਕਰਦਾ ਕਿ ਪਰਾਉਣੇ ਨੂੰ ਐ ਕਹਿੰਦੀ ਹੈ ਉੱਤਰ ਆਪਲਾ ਹੋ ਜੇ ਆਹੋ ਉਹਦਾ ਘਰ ਪੱਟਣ ਵਾਲੀ ਗੱਲ ਹੈ ਫਿਰ ਗਲਤ ਨਹੀਂ ਆ ਨਹੀਂ ਇਹ ਗਲਤ ਫਹਿਮੀ ਪਾਉਂਦੀ ਹੈ ਬਿਨਾਂ ਗੱਲ ਤੇ ਇਹਨੂੰ ਸ਼ੱਕ ਕਰਨ ਲਾਤਾ ਵੀ ਇਹ ਤਾਂ ਉਹੀ ਗੱਲ ਆਦੀ ਭਰਜਾਈ ਨਾਲ ਗੱਲਾਂ ਮਾਰਦਾ ਮੈਨੂੰ ਵੀ ਕਹਿੰਦੀ
पुराने जवानी करी जाती है घुंड कड़ ले देवर जठन कानू गल कर दी दस जो हूं बेबे को जाके बेबे ने उंगल लाती राजबीर ने बाई नु कुछ कहता बाई ने मारे लप्पड़ इनी गल तो बेबे लेके उडे थोड़ा भला हो जाए फिर तो वादा वजह इतो तक गल हुई मैनू दसी नहीं गा ना भैन ने दस ना भैन ने ना बेबे ने ना तू दस अज तक मैं घरे आवेगा तेन मैं फिर ही दसा जो तू आना तेरे लामी लामी बह जानी गल नहीं करने देंदगा काम धंधे होंगे रात में भुल जानी मैं बड़ी गल हुई हूं करिए हो गया वधिया होया मैं कहनी हां मासी नू कानू कोई काम सी मासी ने मैं फोन करिया सी अच्छा अच्छा ओना सारियां गल्ले हुण निकली जांदियां ने पहला किसी गल दा मैनू पता ही नहीं लग्गिया राजवीर कोले भी ना पता लग जाए मासी ने मैं कहा सी मैं कहा मासी तेरी भाण जी दा घर पट्टी जांदी है तेरी भैण इत्थे लियाई बैठी है ठीक है ठीक है जदों मैं सारी गल दसी मैनू कहंदी तू टेंशन ना ले कहंदी मैं इहनू हुणे लाउनी आ फोन इहनू तां मैं सद्दी आ कहंदी मंगरो तुसीं कुड़ी टपा दिओ मैं बेबे नू बथेरा पुछिया मैं बेबे की काम है बस भाई तेरी मासी नू कोई काम हो गया जरूरी काम हो गया गल कर इन्नी गल दा ध्यान रखी दिमाग रील चढ़ी हुई सी नाले मासी कहंदी दो दिन मैं इहनू आउण नहीं दिंदी इत्थे रखूंगी ते दो दिन च तुसीं भेज दिओ कुड़ी देख ला दूसरा नहीं निकली मन भी गई तू ऐ कर हां राजवीर नू कह किसी गल का पता नहीं मेरी तो भैन का घर ही पट्टिया जाता हाँ। पता नहीं आ कमरे च बागी आ जा हुण चक के बैग लैला कह दिंदा हैगा अगे भरजाइयां आए ने भरजाइयां ने आ जा लै इहने दा घर वसाया मेरी भैन दा कोई नहीं मेनू तो जवाकों का उही गल मोह मारद निके निके मामी मामी कर दे जदों जी तो मेरा करदा नहीं जान नू पर जाना पऊगा ओ भैणे ना तेनू जवाकों का मोह नहीं आउंदा माड़ा मोटा आ जा जवाकों का मोह आना नहीं मोह तो बथेरा आगा बेबे आउण भी देवे पहली लग जांदी गाला देना दिवाली आप ही लेके आ जांगे हुण केरा तू जा सही असीं दिवाली लेके आवांगे नाले बाई ना करके आवांगे गल वी ते बई लप्पड़ नहीं सी मारना राजवीर दे माड़ी मोटी तो गलती हो ही जांदी है आहो जिहड़ा ओह हाथ जगदा ना मेरे ते बेबे दो दिन नहीं आउंदी मासी राजवीर चंगा शुकर है ये तो आपदे गई घरे इनू छड्डे आऊगा बुढ़ी आपे दो दिन आजूगी बुढ़ी नू मैं आपे सामलूंगी फिर मेरा की कर दूंगी।